ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈੱਲ ਆਈਕਨ ਉੱਤੇ ਵੀ ਕਲਿੱਕ ਕਰੋ ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ ਬਹੁਤ ਸਵਾਗਤ ਹੈ। ਤਾਂ ਦੋਸਤੋ, ਆਪਣੇ ਨਾਖੁਨ ਕੇਵਲ ਨੇਲ ਪੇਂਟ ਲਗਾਉਣ ਦੇ ਲਈ ਨਹੀਂ ਹੁੰਦੇ। ਆਪਣੇ ਨਾਖੁਨਾਂ ਨੂੰ ਦੇਖ ਕੇ ਇਹ ਵੀ ਪਤਾ ਲਗਾਇਆ ਜਾ ਸਕਦਾ ਹੈ ਕਿ ਆਪਣੇ ਸਰੀਰ ਦੇ ਵਿੱਚ ਕਿਹੜੀਆਂ ਬਿਮਾਰੀਆਂ ਹਨ। ਜੀ ਹਾਂ ਦੋਸਤੋ, ਸ਼ੋਧਾਂ ਦੇ ਅਨੁਸਾਰ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਆਪਣੇ ਨਾਖੁਨਾਂ ਦਾ ਰੰਗ ਆਪਣੇ ਸਰੀਰ ਦੇ ਵਿੱਚ ਹੋਣ ਵਾਲੀਆਂ ਬਿਮਾਰੀਆਂ ਦਾ ਸੰਕੇਤ ਦਿੰਦਾ ਹੈ। ਆਪਣੇ ਸਰੀਰ ਦੇ ਵਿੱਚ ਕਿਹੜੀ ਬਿਮਾਰੀ ਹੋ ਰਹੀ ਹੈ, ਇਹੋ ਜਿਹਾ ਹੋਣ ਉੱਤੇ ਆਪਣੇ ਨਹੁੰਾਂ ਦਾ ਰੰਗ ਵੀ ਬਦਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਦੋਸਤੋ, ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਆਪਣੇ ਨਹੁੰਾਂ ਦੇ ਉੱਤੇ ਸਫੇਦ ਕਲਰ ਦੇ ਧੱਬੇ ਆ ਜਾਂਦੇ ਹਨ, ਜਾਂ ਫਿਰ ਕਈ ਵਾਰ ਆਪਣਾ ਸਾਰਾ ਹੀ ਨਾਖੂਨ ਹੀ ਸਫੇਦ ਹੋ ਜਾਂਦਾ ਹੈ। ਇਹ ਸਫੇਦ ਰੰਗ ਇਹ ਸੰਕੇਤ ਦਿੰਦਾ ਹੈ ਕਿ ਆਪਣੇ ਸਰੀਰ ਦੇ ਵਿੱਚ ਲੀਵਰ, ਹਾਰਟ ਜਾਂ ਫਿਰ ਆਂਤਰੀਆਂ ਦੇ ਵਿੱਚ ਕੋਈ ਇਨਫੈਕਸ਼ਨ ਹੈ। ਜੀ ਹਾਂ ਦੋਸਤੋ, ਜੇ ਤੁਹਾਡੇ ਨਾਖੂਨ ਸਫੇਦ ਹਨ ਤਾਂ ਦੋਸਤੋ ਹੋ ਸਕਦਾ ਹੈ ਕਿ ਤੁਹਾਡੇ ਹਾਰਟ ਦੇ ਵਿੱਚ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਜਾਂ ਫਿਰ ਤੁਹਾਡੀ ਆਂਤਰੀਆਂ ਦੇ ਵਿੱਚ ਕੋਈ ਇਨਫੈਕਸ਼ਨ ਹੋਵੇ। ਤਾਂ ਦੋਸਤੋ, ਕੀ ਤੁਹਾਡੇ ਨਾਖੂਨ ਪੀਲੇ ਅਤੇ ਮੋਟੇ ਹੋ ਗਏ ਹਨ? ਜੇ ਦੋਸਤੋ ਤੁਹਾਡੇ ਨਾਖੂਨ ਮੋਟੇ ਹੋਣ ਲੱਗ ਗਏ ਹੋਣ ਅਤੇ ਉਹਨਾਂ ਦਾ ਰੰਗ ਪੀਲੇ ਕਲਰ ਦਾ ਹੋ ਚੁੱਕਿਆ ਹੈ, ਤਾਂ ਦੋਸਤੋ ਹੋ ਸਕਦਾ ਹੈ ਕਿ ਤੁਹਾਡੇ ਲੀਵਰ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋਵੇ ਜਾਂ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਵੱਧ ਚੁੱਕੀ ਹੋਵੇ, ਅਤੇ ਇਹ ਸੰਕੇਤ ਤੁਹਾਡੇ ਸਰੀਰ ਦੇ ਵਿੱਚ ਪੀਲੀਆ ਹੋਣ ਦੇ ਹਨ। ਕਿਉਂਕਿ ਦੋਸਤੋ, ਜਦੋਂ ਲੀਵਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ ਉਦੋਂ ਹੀ ਆਪਣੇ ਸਰੀਰ ਦੇ ਵਿੱਚ ਪੀਲੇ ਦੀ ਬਿਮਾਰੀ ਜਨਮ ਲੈਂਦੀ ਹੈ। ਅਤੇ ਜੇ ਦੋਸਤੋ ਤੁਹਾਡੇ ਨਾਖੁਨ ਮੋਟੇ ਹੋ ਚੁੱਕੇ ਹਨ ਅਤੇ ਉਹਨਾਂ ਨਾਖੁਨਾਂ ਦਾ ਵਧਣਾ ਰੁਕ ਚੁੱਕਿਆ ਹੈ, ਤਾਂ ਦੋਸਤੋ ਹੋ ਸਕਦਾ ਹੈ ਕਿ ਤੁਹਾਨੂੰ ਫੇਫੜੇ ਨਾਲ ਸੰਬੰਧਿਤ ਕੋਈ ਸਮੱਸਿਆ ਹੋਵੇ। ਇਸ ਸਮੱਸਿਆ ਦੇ ਵਿੱਚ ਵੀ ਤੁਹਾਡੇ ਨਾਖੁਨ ਹਲਕੇ ਪੀਲੇ ਕਲਰ ਦੇ ਹੋ ਜਾਂਦੇ ਹਨ। ਤਾਂ ਦੋਸਤੋ, ਕੀ ਤੁਹਾਡੇ ਨਾਖੁਨ ਬਹੁਤ ਜ਼ਿਆਦਾ ਪਤਲੇ ਹਨ ਅਤੇ ਬਹੁਤ ਹੀ ਜਲਦੀ ਟੁੱਟ ਜਾਂਦੇ ਹਨ, ਅਤੇ ਪਾਣੀ ਦੇ ਵਿੱਚ ਨਾਖੁਨਾਂ ਨੂੰ ਪਾਉਣ ਦੇ ਨਾਲ ਹੀ ਤੁਹਾਡੇ ਨਾਖੁਨ ਟੁੱਟਣਾ ਸ਼ੁਰੂ ਹੋ ਜਾਂਦੇ ਹਨ, ਤਾਂ ਦੋਸਤੋ ਤੁਹਾਨੂੰ ਥਾਇਰਾਇਡ ਦਾ ਟੈਸਟ ਕਰਾਉਣ ਦੀ ਜ਼ਰੂਰਤ ਹੈ। ਤਾਂ ਦੋਸਤੋ, ਸ਼ੋਧ ਦੇ ਵਿੱਚ ਇਹ ਪਤਾ ਚੱਲਿਆ ਹੈ ਕਿ ਥਾਇਰਾਇਡ ਦੇ ਪੇਸ਼ੈਂਟ ਦੇ ਨਾਖੁਨ ਬਹੁਤ ਹੀ ਜ਼ਿਆਦਾ ਕਮਜ਼ੋਰ ਹੁੰਦੇ ਹਨ, ਪਤਲੇ ਹੁੰਦੇ ਹਨ ਅਤੇ ਨਾਲ ਹੀ ਟੁੱਟਦੇ ਹਨ। ਤਾਂ ਦੋਸਤੋ, ਹਾਈ ਲੈਵਲ ਦਾ ਥਾਇਰਾਇਡ ਤੁਹਾਡੇ ਨਾਖੁਨਾਂ ਨੂੰ ਜੜ੍ਹ ਤੋਂ ਖਤਮ ਕਰ ਸਕਦਾ ਹੈ। ਤਾਂ ਦੋਸਤੋ, ਜੇ ਤੁਹਾਡੇ ਨਾਖੁਨ ਪਤਲੇ ਹਨ ਅਤੇ ਬੇਜਾਨ ਹਨ ਜਾਂ ਫਿਰ ਆਸਾਨੀ ਨਾਲ ਟੁੱਟ ਜਾਂਦੇ ਹਨ, ਤਾਂ ਦੋਸਤੋ ਤੁਹਾਨੂੰ ਜ਼ਰੂਰਤ ਹੈ ਥਾਇਰਾਇਡ ਦਾ ਟੈਸਟ ਕਰਾਉਣ ਦੀ। ਤਾਂ ਦੋਸਤੋ, ਕੀ ਤੁਹਾਡੇ ਨਾਖੁਨ ਅੱਧੇ ਪੀਲੇ ਅਤੇ ਅੱਧੇ ਸਫੇਦ ਰੰਗ ਦੇ ਹਨ ਅਤੇ ਨਾਲ ਹੀ ਉਹ ਬੇਜਾਨ ਅਤੇ ਬਦਸੂਰਤ ਦਿਖਾਈ ਦਿੰਦੇ ਹਨ? ਤਾਂ ਦੋਸਤੋ, ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਨਾਖੁਨਾਂ ਦੇ ਵਿੱਚ ਰੈੱਡ ਬਲੱਡ ਸੈੱਲ ਦੀ ਕਮੀ ਹੈ, ਤੁਹਾਡੇ ਨਾਖੁਨਾਂ ਦੇ ਵਿੱਚ ਰੈੱਡ ਬਲੱਡ ਸੈੱਲ ਘੱਟ ਬਣਦੇ ਹਨ, ਇਸੀ ਵਜ੍ਹਾ ਦੇ ਕਾਰਨ ਤੁਹਾਡੇ ਨਾਖੁਨ ਅੱਧੇ ਪੀਲੇ ਅਤੇ ਅੱਧੇ ਸਫੇਦ ਕਲਰ ਦੇ ਹੋ ਗਏ ਹਨ। ਅਤੇ ਦੋਸਤੋ, ਜਿਨ੍ਹਾਂ ਦੇ ਇਸ ਤਰੀਕੇ ਦੇ ਨਾਖੁਨ ਹੋ ਚੁੱਕੇ ਹਨ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਇਰਨ ਵਾਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ, ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਰੈੱਡ ਬਲੱਡ ਸੈੱਲਸ ਬਣਨ ਲੱਗ ਜਾਣਗੇ। ਤਾਂ ਦੋਸਤੋ, ਜੇ ਤੁਹਾਡੇ ਨਾਖੁਨ ਗਹਿਰੇ ਅਤੇ ਨੀਲੇ ਰੰਗ ਦੇ ਹਨ ਤਾਂ ਦੋਸਤੋ ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਬੋਡੀ ਦੇ ਵਿੱਚ ਹਰੇਕ ਪਾਰਟ ਦੇ ਵਿੱਚ ਸਹੀ ਤਰੀਕੇ ਨਾਲ ਆਕਸੀਜਨ ਨਹੀਂ ਪਹੁੰਚਦਾ। ਇਸ ਕੰਡੀਸ਼ਨ ਨੂੰ ਰੀਨਿਊ ਡਿਜ਼ੀਜ਼ ਕਹਿੰਦੇ ਹਨ, ਜਿਸ ਕਾਰਨ ਆਪਣੇ ਨਾਖੁਨ ਨੀਲੇ ਅਤੇ ਗਹਿਰੇ ਰੰਗ ਦੇ ਹੋ ਜਾਂਦੇ ਹਨ ਜੋ ਕਿ ਅਸਥਮਾ ਦੇ ਕਾਰਨ ਜ਼ਿਆਦਾ ਹੁੰਦਾ ਹੈ। ਤਾਂ ਦੋਸਤੋ, ਜੇ ਤੁਹਾਡੇ ਨਾਖੁਨ ਜ਼ਿਆਦਾ ਲਾਲ ਕਲਰ ਦੇ ਹੋ ਚੁੱਕੇ ਹਨ ਤਾਂ ਦੋਸਤੋ, ਜੇ ਤੁਹਾਡਾ ਜਵਾਬ ਹਾਂ ਦੇ ਵਿੱਚ ਹੈ ਤਾਂ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹੈ। ਤਾਂ ਦੋਸਤੋ, ਹਾਈ ਬਲੱਡ ਪ੍ਰੈਸ਼ਰ ਤੁਹਾਡੇ ਸਰੀਰ ਦੇ ਹਾਰਟ ਦੇ ਲਈ ਬਹੁਤ ਹੀ ਜ਼ਿਆਦਾ ਘਾਤਕ ਸਿੱਧ ਹੁੰਦਾ ਹੈ, ਇਸ ਦੇ ਨਾਲ ਤੁਹਾਡੇ ਦਿਲ ਨੂੰ ਬਹੁਤ ਹੀ ਜ਼ਿਆਦਾ ਰਿਸਕ ਹੁੰਦਾ ਹੈ। ਤਾਂ ਦੋਸਤੋ, ਜੇ ਤੁਹਾਡੇ ਨਾਖੁਨ ਵਿੱਚ ਨੂੰ ਧੱਸੇ ਹੋਏ ਜਾਂ ਫਿਰ ਉਭਰੇ ਹੋਏ ਹੋਣ ਤਾਂ ਇਹਨਾਂ ਨਾਖੁਨਾਂ ਦੇ ਲੱਛਣਾਂ ਤੋਂ ਪਤਾ ਚੱਲਦਾ ਹੈ ਕਿ ਤੁਹਾਨੂੰ ਸੋਰਾਇਸਿਸ ਹੋ ਚੁੱਕਿਆ ਹੈ। ਤਾਂ ਦੋਸਤੋ, ਤੁਸੀਂ ਦੇਖੋਗੇ ਕਿ ਤੁਹਾਡੇ ਨਾਖੁਨ ਕਿਤੋਂ ਦੱਬੇ ਹੋਏ ਹਨ ਕਿਤੇ ਉਭਰੇ ਹੋਏ ਹਨ। ਇਹੋ ਜਿਹਾ ਖਾਸ ਤੌਰ 'ਤੇ ਆਪਣੇ ਪੈਰਾਂ ਦੇ ਨਾਖੁਨਾਂ ਦੇ ਵਿੱਚ ਦੇਖਿਆ ਜਾਂਦਾ ਹੈ। ਤਾਂ ਦੋਸਤੋ, ਇਹੋ ਜਿਹਾ ਉਦੋਂ ਵੀ ਹੁੰਦਾ ਹੈ ਜਦੋਂ ਸਰੀਰ ਦੇ ਵਿੱਚ ਗਠੀਆ ਜਾਂ ਥਾਇਰਾਇਡ ਦੀ ਬਿਮਾਰੀ ਹੋਵੇ। ਤਾਂ ਦੋਸਤੋ, ਜੇ ਤੁਹਾਡੇ ਨਾਖੁਨ ਚਮਚ ਦੀ ਤਰ੍ਹਾਂ ਦਿਖਦੇ ਹਨ ਤਾਂ ਦੋਸਤੋ ਇਹ ਉਹ ਸੰਕੇਤ ਹਨ ਕਿ ਤੁਹਾਡੇ ਸਰੀਰ ਦੇ ਵਿੱਚ ਆਇਰਨ ਦੀ ਕਮੀ ਜਾਂ ਫਿਰ ਅਨੀਮੀਆ, ਹਿਰਦੇ ਦੀ ਬਿਮਾਰੀ ਜਾਂ ਉਂਗਲੀਆਂ ਦੇ ਵਿੱਚ ਠੀਕ ਪ੍ਰਕਾਰ ਦੇ ਨਾਲ ਰਕਤ ਨਾ ਪਹੁੰਚਣਾ ਜਾਂ ਫਿਰ ਹਾਈਪਰ ਥਾਇਰਾਇਡ ਦੇ ਕਾਰਨ ਹੋ ਸਕਦਾ ਹੈ।
ਤਾਂ ਦੋਸਤੋ ਇਹ ਤਾਂ ਸੀਗੇ ਕੁਛ ਸੰਕੇਤ ਜਿਨ੍ਹਾਂ ਨੂੰ ਜਾਣ ਕੇ ਆਪਾਂ ਇਹ ਪਤਾ ਲਗਾ ਸਕਦੇ ਹਾਂ ਕਿ ਸਾਡੇ ਸਰੀਰ ਦੇ ਵਿੱਚ ਕੀ ਇਨਫੈਕਸ਼ਨ ਹੈ, ਕੀ ਬਿਮਾਰੀ ਹੈ। ਤਾਂ ਦੋਸਤੋ ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ, ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।